ਸਾਰੇ ਸ਼ਹਿਰ ਬੈਠੀ ਹੈ। ਅਰਦਾਸ ਸਭ ਤੋਂ ਪਹਿਲਾਂ ਕਰਦੇ ਹਾਂ ਉਸ ਪ੍ਰਭੂ ਦੇ ਚਰਨਾਂ 'ਚ, ਅਰਦਾਸ ਤੋਂ ਬਾਅਦ ਫਿਰ ਆਪਣਾ ਸ਼ਿਵ ਪ੍ਰਤਾਪ ਦੀਆਂ ਰਚਨਾਵਾਂ ਭਜਨ ਉਹਨਾਂ ਨੂੰ ਸੁਣਾਉਂਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਜਿਹਨਾਂ ਦਾ ਦਿਨ ਹੈ ਉਹਨਾਂ ਦੀ ਮਹਿਮਾ ਸਾਰੇ ਰਲ ਕੇ ਜਦੋਂ ਤੱਕ ਸਮਾਂ ਇਜਾਜ਼ਤ ਹੁੰਦਾ ਸੁਣਾਵਾਂਗੇ। ਪੂਰਾ ਲਾਈਵ ਲਾਈਵ ਚੱਲ ਰਿਹਾ ਦੇਖ ਲਿਆ ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਜੀ ਜਿਹਨੇ ਪ੍ਰੋਗਰਾਮ ਦੇਖ ਲਿਆ ਸਾਰਿਆਂ ਨੂੰ ਮਹਾਂਸ਼ਿਵਰਾਤਰੀ ਦੀਆਂ ਅਲੱਗ ਅਲੱਗ ਵਧਾਈਆਂ। ਆ ਜਾਓ ਜੀ, ਸਭ ਤੋਂ ਪਹਿਲਾਂ ਕਲਾਮ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਇੱਕ ਵਾਰੀ ਸ਼ੁਰੂਆਤ, ਇਜਾਜ਼ਤ ਦੇ ਦਿਓ, ਤਾੜੀਆਂ ਦੇ ਨਾਲ ਇਜਾਜ਼ਤ ਦੇ ਦਿਓ ਇੱਕ ਵਾਰੀ। ਆਹ
का वक्त इजाजत दूंगा आप अपने सामने है ਤੇ ਤੁਸੀਂ ਮੇਰੇ ਸਾਹਮਣੇ ਹੋ ਮੇਰੇ ਕੁਝ ਸ਼ੌਕਾਂ ਨਾਲ ਉਹਨਾਂ ਤੁਸੀਂ ਬਿਹਤ ਮੁਹੱਬਤ ਕੀਤੀ ਹੈ ਪਿਆਰ ਕੀਤਾ ਉਹ ਪੇਸ਼ ਕਰ ਰਹੇ ਬਾਕੀ ਤੁਹਾਡਾ ਦਿਲ ਜੋ ਵੀ ਚਾਹੇ ਸੁਣਨ ਵਾਸਤੇ ਤੁਸੀਂ ਫਰਮਾਇਸ਼ ਕਰ ਸਕਦੇ ਹੋ ਹੁਕਮ ਕਰ ਸਕਦੇ ਹੋ ਦੱਸ ਸਕਦੇ ਹੋ ਕੀ ਸੁਣਨਾ ਆ ਜਾਓ ਸਭ ਤੋਂ ਪਹਿਲਾਂ ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ ਕਰਮ ਕਰਦੇ ਨੇ ਜਿਸ ਵੇਲੇ ਇਹ ਨਸਲਾਂ ਪਾਰ ਦਿੰਦੇ ਨੇ
ਸ਼ਿਵ ਪਰਨਾਤਰ ਯਾਦ ਕਰੀ ਉਹ ਘਟਦਾ ਸਾਰੀ ਸੰਗਤ ਇੱਕ ਵਾਰ ਦੋਨੋਂ ਹੱਥ ਉੱਪਰ ਕਰਕੇ ਹਾਂ
ਰਾਧਾ ਜੀ ਪਿਤਾ ਜੀ ਤੇਰਾ ਅੱਜ ਤੋਂ ਬਾਅਦ ਬਣ ਚ ਜਾਣਾ ਬੰਦ, ਤੂੰ ਖੇਡਣ ਨਹੀਂ ਜਾਣਾ। ਜ਼ਿੱਦ ਕੀਤੀ, ਨਹੀਂ ਪਿਤਾ ਸ਼੍ਰੀ ਮੈਂ ਜਾਣਾ। ਸਖੀਆਂ ਸਹੇਲੀਆਂ ਮੈਨੂੰ ਉਡੀਕਦੀਆਂ ਹੋਣੀਆਂ, ਕ੍ਰਿਸ਼ਨ ਉਡੀਕਦਾ ਹੋਣਾ, ਮੈਂ ਜਾਣਾ। ਪਿਤਾ ਕਹਿ ਰਿਹਾ ਨਹੀਂ ਜਾਣਾ। ਥੋੜੀ ਹੋਰ ਜ਼ਿੱਦ ਕੀਤੀ, ਪਿਤਾ ਜੀ ਗੁੱਸੇ ਹੋ ਗਏ ਤੇ ਚੱਕ ਕੇ ਰਾਧਾ ਨੂੰ ਮਹਿਲਾਂ 'ਚ ਬੰਦ ਕਰ ਦਿੱਤਾ। ਇਹਦਾ ਬਾਹਰ ਨਿਕਲਣਾ ਬੰਦ, ਖਾਣਾ ਪੀਣਾ ਹਰ ਚੀਜ਼ ਇਹਨੂੰ ਅੰਦਰ ਭੇਜੋ ਕਮਰੇ 'ਚ। ਰੋਜ਼ ਕ੍ਰਿਸ਼ਨ ਬੰਸਰੀ ਲੈ ਕੇ ਖੇਡਣ ਆਉਂਦੇ ਆ। ਜਦੋਂ ਰਾਧਾ ਨਹੀਂ ਨਜ਼ਰ ਆਉਂਦੀ ਤੇ ਉਦਾਸ ਹੋ ਕੇ ਚਲੇ ਜਾਂਦੇ। ਇੱਕ ਦਿਨ, ਦੋ ਦਿਨ, ਚਾਰ ਦਿਨ ਗੁਜ਼ਰੇ, ਮਹਿਲਾਂ ਵੱਲ ਦੇਖਦੇ ਸੋਚਦੇ ਆ, ਆਪਣੇ ਆਪ ਨੂੰ ਕਹਿੰਦੇ ਨੇ, ਕਹਿੰਦੇ ਕ੍ਰਿਸ਼ਨ ਜੇ ਰਾਧਾ ਖੇਡਣ ਨਹੀਂ ਆਉਂਦੀ ਤੇ ਫਿਰ ਆਪਾਂ ਚੱਲਦੇ ਹਾਂ, ਫਿਰ ਆਪਾਂ ਚੱਲਦੇ ਹਾਂ। ਮਹਿਲਾਂ ਦੇ ਬਾਹਰ ਚਲੇ ਗਏ, ਕੀ ਦੇਖਦੇ ਨੇ, ਪਹਿਰਾ ਲੱਗਿਆ ਸਖਤ, ਸਿਪਾਹੀ ਜਗ੍ਹਾ ਜਗ੍ਹਾ ਤੈਨਾਤ ਨੇ, ਕਿਸੇ ਪਾਸੇ ਵੀ ਨਿਕਲਣ ਦਾ ਕੋਈ ਰਸਤਾ ਨਹੀਂ। ਮਹਿਲਾਂ ਦੇ ਦਰਵਾਜ਼ੇ ਤੋਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਤੁਸੀਂ ਸੁਣ ਰਹੇ ਹੋ ਜੀ, ਸਾਰੇ ਸੁਣ ਰਹੇ ਹੋ, ਸੁਣ ਰਹੇ ਹੋ, ਜਗਰਾ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦਾ ਬੋਲ ਸਾਚੇ ਦਰਬਾਰ ਕੀ। ਦਰਵਾਜ਼ੇ ਤੇ ਪਹਿਰਾ ਲੱਗੇ ਦੇਖ ਕੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦੋ ਕਦਮ ਪਿੱਛੇ ਹਟਦੇ ਆ ਤੇ ਨਾਗ ਦੇਵਤਾ ਦਾ ਰੂਪ ਧਾਰਦੇ ਆ, ਸਾਰੇ ਪਹਿਰਿਆਂ ਨੂੰ ਚੀਰਦੇ ਹੋਏ, ਸਾਰੇ ਪਹਿਰਿਆਂ ਨੂੰ ਟੱਪਦੇ ਹੋਏ, ਸਿਪਾਹੀਆਂ ਦੇ ਪੈਰਾਂ ਦੇ ਵਿੱਚ ਦੀ ਘੁੰਮਦੇ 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 ਰਾਧਾ ਦੇ ਕਮਰੇ ਦੇ ਬਾਹਰ ਪਹੁੰਚਦੇ ਆ। ਔਰ ਇੱਕ ਛੋਟੀ ਜੀ ਇੱਕ ਛੋਟੀ ਜੀ ਬਿਲਡ ਉਹਦਾ ਸਹਾਰਾ ਲੈ ਕੇ ਬਿਜਲੀ ਲੰਘ ਕੇ ਰਾਧਾ ਦੇ ਕਮਰੇ ਦੇ ਅੰਦਰ। ਰਾਧਾ ਉਦਾਸ ਆਪਣੇ ਬਿਸਤਰ ਤੇ ਲੇਟੀ ਹੋਈ ਹੈ, ਨਾ ਕੁਛ ਖਾਂਦੀ ਹੈ, ਨਾ ਪੀਂਦੀ ਹੈ, ਨਾ ਖੇਡਦੀ ਹੈ। ਸ਼੍ਰੀ ਕ੍ਰਿਸ਼ਨ ਜੀ ਉਹਦੇ ਪਲੰਗ ਦੇ ਉੱਪਰ ਚੜ੍ਹਦੇ ਆ ਤੇ ਸੱਜੇ ਪੈਰ ਦੇ ਅੰਗੂਠੇ ਤੇ ਡੰਗ ਮਾਰ ਕੇ ਵਾਪਸ ਆ ਜਾਂਦੇ। ਬਾਹਰ ਨਿਕਲਦੇ ਨਿਕਲਦੇ ਪਹਿਰੇਦਾਰ ਨੂੰ ਦਿਖਾਈ ਦੇ ਦਿੰਦੇ ਆ, ਜਾਂਦੇ ਜਾਂਦੇ ਹੀ ਗਾਇਬ, ਰੌਲਾ ਪੈ ਜਾਂਦਾ। ਸੱਪ ਸੀ, ਸੱਪ ਆਇਆ ਸੀ, ਸੱਪ ਆਇਆ ਸੀ, ਕੀ ਦੇਖਦੇ ਆ ਕਿ ਰਾਧਾ ਦਰਦ ਨਾਲ ਚਿੱਲਾ ਰਹੀ ਹੈ, ਮਦਦ ਲਈ ਆਪਣੇ ਪਿਤਾ ਸ਼੍ਰੀ ਨੂੰ ਬੁਲਾ ਰਹੀ ਹੈ। ਤੇ ਜਦੋਂ ਨਜ਼ਰ ਆਇਆ ਕਿ ਸੱਪ ਤੇ ਰਾਧਾ ਨੂੰ ਕੱਟ ਗਿਆ, ਜਗ੍ਹਾ ਜਗ੍ਹਾ ਤੋਂ ਵੈਦ ਹਕੀਮ ਬੁਲਾਏ, ਵੈਦ ਹਕੀਮ ਬੁਲਾਏ, ਜਿਉਂ ਜਿਉਂ ਦਵਾਈ ਕਰੀ ਜਾਣ ਜ਼ਹਿਰ ਹੋਰ ਚੜ੍ਹਦਾ ਜਾਵੇ, ਜ਼ਹਿਰ ਹੋਰ ਚੜ੍ਹਦਾ ਜਾਵੇ। ਜੇ ਜ਼ਹਿਰ ਹੋਵੇ ਤੇ ਉਤਰੇ, ਲੱਗਾ ਇਸ਼ਕੇ ਦੱਸ ਪਾਵਾਂ ਕਿ ਤੁਸੀਂ ਉਹਨੂੰ ਬੁਲਾ ਦਿਓਗੇ। ਪਿਤਾ ਜੀ ਕਹਿਣ ਲੱਗੇ, ਪੁੱਤ ਤੇਰੀ ਜ਼ਿੰਦਗੀ ਤੋਂ ਉੱਪਰ ਕਿਹੜੀ ਚੀਜ਼ ਹੈ, ਤੂੰ ਹੁਕਮ ਕਰ। ਉਹ ਵੈਦ ਕਿੰਨੇ ਪੈਸੇ ਲਓ, ਉਹ ਵੈਦ ਨੂੰ ਬੁਲਾਉਣ ਦੀ ਕੀਮਤ ਕੀ ਹੈ, ਮੈਂ ਉਹਦਾ ਘਰ ਭਰ ਦੂੰ ਪੈਸਿਆਂ ਦੇ ਨਾਲ। ਰਾਧਾ ਕਹਿੰਦੀ, ਪਿਤਾ ਜੀ ਉਹ ਵੈਦ ਪੈਸਿਆਂ ਨਾਲ ਆਉਣ ਵਾਲਾ ਨਹੀਂ, ਉਹ ਵੈਦ ਤੇ ਮੁਹੱਬਤ ਨਾਲ ਆਉਣ ਵਾਲਾ। ਸਿਪਾਹੀਓ ਰਾਧਾ ਨੂੰ ਪੁੱਛੋ ਕੌਣ ਹੈ, ਉਹਨੂੰ ਲੈ ਕੇ ਆਓ। ਰਾਧਾ ਕਹਿੰਦੀ, ਪਿਤਾ ਜੀ ਜਾਨ ਦੀ ਮਾਫੀ, ਜਿਹਦੇ ਨਾਲ ਤੁਸੀਂ ਖੇਡਣ ਤੋਂ ਰੋਕਿਆ ਸੀ ਉਹੀ ਹੈ। ਜਦ ਵੀ ਅਸੀਂ ਜੰਗਲ ਦੇ ਵਿੱਚ ਖੇਡਦੇ ਸੀ, ਸੈਂਕੜੇ ਵਾਰੀ ਸੱਪ ਸਲੂੰਡੀਆਂ ਨੇ ਸਾਡੇ ਪੈਰ ਕੱਟੇ ਆ, ਹੱਥ ਕੱਟੇ ਆ,
ਉਹ ਐਸਾ ਵਹਿਦਾ ਇੱਕ ਵਾਰ ਜ਼ਖਮ ਨੂੰ ਹੱਥ ਲਾਇਆ ਨਹੀਂ ਤੇ ਜ਼ਹਿਰ ਉਤਰੀ ਨਹੀਂ। ਅੱਛਾ ਕੋਈ ਗੱਲ ਨੀ, ਬੁਲਾ ਲੈਂਦੇ ਕ੍ਰਿਸ਼ਨ ਨੂੰ, ਜਾਓ ਸਿਪਾਹੀਓ ਜਾਓ ਲੈ ਕੇ ਆਓ। ਪਿਤਾ ਜੀ ਜੇ ਆਪਣੀ ਧੀ ਨਾਲ ਪਿਆਰ ਹੈ ਨਾ ਤੇ ਫਿਰ ਸਿਪਾਹੀਆਂ ਦੇ ਸੱਦੇ ਤੇ ਨਹੀਂ ਆਉਣਾ, ਤੁਹਾਨੂੰ ਆਪ ਜਾਣਾ ਪੈਣਾ। ਮਜ਼ਬੂਰ ਪਿਤਾ ਆਪਣੀ ਧੀ ਦੀ ਮੁਹੱਬਤ ਦੇ ਵਿੱਚ ਜਾ ਰਿਹਾ ਤੇ ਉਧਰੋਂ ਕ੍ਰਿਸ਼ਨ ਖੜੇ ਉਡੀਕ ਰਹੇ ਨੇ ਕਿ ਲੈ ਬਈ ਮਿੱਤਰਾ ਵਕਤ ਆ ਗਿਆ ਜਾਣ ਦਾ, ਜਿਹਦੇ ਕਰਕੇ ਜੋ ਕੰਮ ਕੀਤਾ ਸੀ। ਚਲੋ ਜੀ ਤੁਹਾਨੂੰ ਬੁਲਾਇਆ, ਆਓ ਬਾਦਸ਼ਾਹ ਆਪਣੀ ਸਵਾਰੀ ਤੇ ਬਿਠਾ ਕੇ ਸ਼੍ਰੀ ਕ੍ਰਿਸ਼ਨ ਮਹਾਰਾਜ ਨੂੰ ਲੈ ਕੇ ਆ ਰਹੇ ਨੇ। ਜਦੋਂ ਆਏ ਆ ਕੇ ਦੇਖ ਤੇਰੇ ਰਾਧਾ ਸੱਪ ਨੇ ਕਿੱਥੋਂ ਕੱਟਿਆ, ਕਹਿੰਦੀ ਕ੍ਰਿਸ਼ਨ ਜੀ ਆ ਸੱਜੇ ਪੈਰ ਦੇ ਅੰਗੂਠੇ ਤੇ ਜ਼ਖਮ ਹੈ। ਉਹ ਸੱਜੇ ਪੈਰ ਦੇ ਅੰਗੂਠੇ ਤੇ ਕ੍ਰਿਸ਼ਨ ਜੀ ਮਹਾਰਾਜ ਮੂੰਹ ਰੱਖਦੇ ਹੈ ਤੇ ਜ਼ਹਿਰ ਗੱਟ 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 ਕਰਕੇ ਪੀ ਜਾਂਦੇ। ਰਾਧਾ ਉੱਠਦੀ ਹੈ ਔਰ ਆਪਣੀ ਜ਼ੁਬਾਨ ਦੇ ਵਿੱਚੋਂ ਕੀ ਕਹਿੰਦੀ ਹੈ, ਸ਼ਾਮ ਵਾਲੇ ਰੰਗ ਵਿੱਚ ਰੰਗ ਹੋ ਗਈ।
urbane. Ao, e que pode ser por nada, porque jide verde já iodi chegar manai, e corinha lade de engaí lani é. Hoje, Mahashivratri, Mahotsav, e ser por nada, e que do pajanta no meu colo também bis maunga. Oh, my God.
פשוט יגיד אינטרנט משהו רק איתה כי שיר פה לנעתרו דברו וזה אותו מנה כמה או סמאי ססי כי זה שיר פה לנעתר דברו ועצדסתי איתה בערב של דיסי נהייתה נהיה דיסי או פה לנעת דני דייקטי אני משהו רק איתה כי פולי שנקר תוציא דמרו נהיה בשמנה בערה סעל בערה סעל דמרו נהיה בשמנה שיר פולי נעתר דמרו אפנה כלי נגדה כי נהיה בשמנה उन्हें पता नहीं कि दुनिया जो हो की रहा है ऐलान हो गया कि जब तक शिव को लेनादर डमरू नहीं बचेगा बारिश नहीं होगी दुनिया परेशान हो गई खेती बाड़ियां रुक गई हैं फसल खराब होने शुरू हो गई हैं कि जब बारिश नहीं होनी तो फिर खेती करना क्यों पैदा एक बंदा ਸਵੇਰੇ ਹਲ ਚੁੱਕਦਾ ਬੈਲ ਜੋੜਦਾ ਤੇ ਖੇਤਾਂ ਚਲੇ ਜਾਂਦਾ ਉਧਰ ਪਾਰਵਤੀ ਕਹਿੰਦੀ ਹੈ ਭੋਲੇਨਾਥ ਡਬਰੂ ਬਜਾਓ ਉਹ ਕਹਿੰਦੇ ਨਹੀਂ ਜਿਹੜੀ ਗੱਲ ਨੂੰ ਮਨਾ ਕਰ ਦਿੱਤਾ ਤੇ ਕਰ ਦਿੱਤਾ 12 ਸਾਲ ਨਹੀਂ ਬਜਾਉਣਾ 12 ਸਾਲ ਡਬਰੂ ਨਹੀਂ ਬਜਾਉਣਾ ਹੁਣ ਪਾਰਵਤੀ ਸੋਚਦੀ ਹੈ ਕਿ ਡਬਰੂ ਬਜਵਾਇਆ ਜਾਵੇ ਤੇ ਕਿਵੇਂ ਨਹੀਂ ਤੇ ਦੁਨੀਆਂ ਨੇ ਮਰ ਜਾਣਾ ਦੁਨੀਆਂ ਨੇ ਭੁੱਖੇ ਪਿਆਸੇ ਨੇ ਮਰ ਜਾਣਾ ਜ਼ਮੀਨਾਂ ਬੰਜਰ ਹੋ ਜਾਣੀਆਂ ਬਾਰਿਸ਼ ਆਉਣੀ ਬਹੁਤ ਜ਼ਰੂਰੀ ਹੈ ਇੱਕ ਬੰਦੇ ਤੇ ਮਾਤਾ ਪਾਰਵਤੀ ਦਾ ਧਿਆਨ ਗਿਆ ਕੌਣ ਹੈ ਸਵੇਰੇ ਉੱਠਦਾ ਹੈ ਬੈਲ ਜੋੜਦਾ ਖੇਤਾਂ ਨੂੰ ਚਲਾ ਜਾਂਦਾ ਸਵੇਰੇ ਉੱਠਦਾ ਬੈਲ ਜੋੜਦਾ ਖੇਤਾਂ ਨੂੰ ਚਲਾ ਜਾਂਦਾ ਲੋਕ ਕਹਿੰਦੇ ਤੂੰ ਕਮਲਾ ਹੋ ਗਏ ਤੈਨੂੰ ਪਤਾ ਹੈ ਬਾਰਿਸ਼ ਨਹੀਂ ਹੋਣੀ ਤੂੰ ਕਿਉਂ ਜਾ ਕੇ ਮਿਹਨਤ ਕਰਦਾ ਕਿਉਂ ਬੈਲ ਜੋੜਦਾ ਕਿਉਂ ਹਲ ਵਾਹੁੰਦਾ ਉਹ ਬੰਦਾ ਕਹਿਣ ਲੱਗਿਆ ਕਹਿੰਦਾ ਮੈਂ ਤੇ ਇਸ ਕਰਕੇ ਜਦੋਂ ਰੋਜ਼ ਜਾਂਦਾ ਰੋਜ਼ ਜਾਂਦਾ ਰੋਜ਼ ਜਾਂਦਾ ਤੇ ਪਾਰਵਤੀ ਕਹਿਣ ਲੱਗੀ ਸ਼ਿਵ ਭੋਲੇਨਾਥ ਨੂੰ ਭੋਲੇਨਾਥ ਦੇਖੋ ਬਾਰਿਸ਼ ਨਹੀਂ ਪੈ ਰਹੀ ਤੁਸੀਂ ਡਮਰੂ ਨਹੀਂ ਵਜਾ ਰਹੇ ਪਰ ਉਹ ਬੰਦਾ ਰੋਜ਼ ਜਾਂਦਾ ਇਹਨੂੰ ਪੁੱਛਣਾ ਚਾਹੀਦਾ ਕਿਉਂ ਜਾਂਦਾ ਸ਼ਿਵ ਭੋਲੇਨਾਥ ਤੇ ਪਾਰਵਤੀ ਦੁਨੀਆਂ ਤੇ ਆ ਕੇ ਪੁੱਛਣ ਲੱਗੇ ਕਹਿੰਦਾ ਵੀ ਤੈਨੂੰ ਪਤਾ ਬਾਰਿਸ਼ ਹੋਣੀ ਨਹੀਂ ਭੋਲੇ ਸ਼ੰਕਰ ਨੇ ਡਮਰੂ ਵਜਾਉਣਾ ਨਹੀਂ ਤੇ ਤੂੰ ਰੋਜ਼ ਕਿਉਂ ਜਾਂਦਾ ਕਿਉਂ ਮਿਹਨਤ ਕਰਦਾ ਕਿਉਂ ਹਲ ਵਾਹੁੰਦਾ ਕਿਉਂ ਬੈਲ ਜੋੜਦਾ ਉਹ ਹੱਥ ਬੰਨ ਕੇ ਕਹਿਣ ਲੱਗੇ ਕਹਿੰਦਾ ਜੀ ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ ਪਰ ਮੈਂ ਇਸ ਕਰਕੇ ਬੈਲ ਜੋੜਦਾ ਮੈਂ ਇਸ ਕਰਕੇ ਹਲ ਵਾਹੁੰਦਾ ਕਿ ਕਿਤੇ ਮੈਂ 12 ਸਾਲਾਂ ਦੇ ਵਿੱਚ ਹਲ ਵਾਹੁਣਾ ਭੁੱਲ ਨਾ ਜਾਵਾਂ ਪਤਾ ਤੇ ਮੈਨੂੰ ਵੀ ਇੱਕ ਬਾਰਿਸ਼ ਨਹੀਂ ਹੋਣੀ ਪਰ ਮੈਂ ਕਿਤੇ ਆਪਣਾ ਕੰਮ ਨਾ ਭੁੱਲ ਜਾਵਾਂ ਤੇ ਗੌਰਾ ਪਾਰਵਤੀ ਕਹਿਣ ਲੱਗੀ ਸ਼ਿਵ ਭੋਲੇਨਾਥ ਜੇ ਉਹ 12 ਸਾਲਾਂ ਤੈਨੂੰ ਇਸ ਗੱਲ ਦਾ ਡਰ ਹੈ ਕਿਤੇ ਹਲ ਵਾਹੁਣਾ ਭੁੱਲ ਨਾ ਜਾਵੇ ਕਿਤੇ ਤੁਸੀਂ 12 ਸਾਲਾਂ ਚ ਡਮਰੂ ਵਜਾਉਣਾ ਨਾ ਭੁੱਲ ਜਾਓ ਭੋਲੇਨਾਥ ਕਹਿੰਦੇ ਹਾਂ ਗੱਲ ਤੇ ਤੇਰੀ ਪੱਕੀ ਹੈ ਕਿਤੇ ਮੈਂ ਡਮਰੂ ਵਜਾਉਣਾ ਭੁੱਲ ਨਾ ਜਾਵਾਂ ਲੈ ਹੁਣੇ ਚੱਕ ਰਿਹਾ ਚੱਕਿਆ ਡਮਰੂ ਤੇ ਗੜ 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 ਕਰਕੇ ਵਜਾਇਆ ਤੇ ਬਾਰਿਸ਼ ਹੋਈ ਤੇ ਦੁਨੀਆ ਦਾ ਨਾਚ ਲੱਗ ਪਿਆ ਸਜਦਾ ਸਜਦਾ ਤੀਨ ਤਰ ਰੋਜ਼ ਸਜਦਾ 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 ਸਜਦਾ
ਕੀ ਹਰ ਕਿ ਤਾੜੀ ਵਜਾ ਵੀ ਰਵਾਂ ਤਾਂ ਕੀ ਫਰਕ ਪੈਂਦਾ ਤੁਹਾਡੀ ਠੰਡ ਉਤਰ ਜਾਣੀ ਜਿਹੜੇ ਸਾਰੇ ਨਾਲ ਇਕੱਠੇ ਇਕੱਠੇ ਹੋ ਕੇ ਬੈਠੇ ਨਾਲ ਨਾਲ ਤਾੜੀ ਵਜਾ ਦਿਓ ਸ਼ਿਵਰਾਤਰੀ ਦਾ ਦਿਨ ਹੈ ਕੀ ਕਹਿੰਦਾ ਉਸ ਬਰਾਤ ਦੀ ਸ਼ਕਲ ਸੂਰਤ
ਦੱਸਦੀਆਂ ਨੇ ਗੌਰਾਂ ਨੂੰ ਤੇ ਮੈਂ ਆਪਣੇ ਕਲਾਮ ਰਾਹੀਂ ਦੱਸਣ ਲੱਗਿਆ ਕਿ ਕਿਵੇਂ ਦੱਸਦੀਆਂ ਜ਼ਰਾ ਨੀ ਘੋੜੀ ਦੀ ਥਾਂ ਬੈਲ ਤੇ ਬਹਿ ਕੇ ਮੁੰਡਾ ਆਉਂਦਾ ਘੋੜੀ ਤੇ ਚੜ੍ਹ ਕੇ ਵਿਆਹਣ ਵਾਸਤੇ ਤੇ ਤੇਰੇ ਵਾਲਾ ਤੇ ਬੈਲ ਤੇ ਚੜ੍ਹਿਆ ਫਿਰਦਾ ਬਰਾਤੀ ਪਤਾ ਕਿਹੜੇ ਨੇ ਨੀ ਭੂਤ ਪ੍ਰੇਤ ਬਰਾਤੀ ਲੈ ਕੇ ਨੀ ਘੋੜੀ ਦੀ ਥਾਂ ਬੈਲ ਤੇ ਬਹਿ ਕੇ ਮੈਨੂੰ ਲੱਗਦਾ ਤੁਸੀਂ ਠੰਡ ਚ ਬੈਠੇ ਚੰਗੇ ਨਹੀਂ ਲੱਗਦੇ ਸ਼ਿਵ ਭੋਲੇਨਾਥ ਦੇ ਬਰਾਤੀ ਬਣ ਜਾਓ ਹਾਂਜੀ ਕੌਣ ਕੌਣ ਬਰਾਤੀ ਹੈ ਸ਼ਿਵ ਭੋਲੇਨਾਥ ਦਾ ਬਰਾਤੀ ਨੇ ਟੇਕੇ ਬੈਠਦੇ ਹੁੰਦੇ ਫਿਰ ਉਹ ਵੀ ਜਿਹੜੇ ਭੋਲੇਨਾਥ ਦੇ ਹੁਣ ਉਹ ਤੇ ਬਿਲਕੁਲ ਹੀ ਨਹੀਂ ਨੀ ਘੋੜੀ ਦੀ ਥਾਂ ਬੈਠਦੇ ਬਹਿ ਕੇ ਭੂਤ ਪਰੇ ਤੂੰ ਬਰਾਤੀ ਲੈ ਕੇ ਆਪਣੇ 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 ਆਪਣ
ਐਨੇ ਨੂੰ ਉਹ ਵੀ ਆ ਗਏ ਜਿਨ੍ਹਾਂ ਨੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੁੰਦਾ ਚਾਹ ਪਾਣੀ ਦਾ ਕਹਿੰਦੇ ਕੌਣ ਪੰਗਾ ਪੈ ਗਿਆ ਪਾਰਵਤੀ ਕਹਿਣ ਕਿ ਹੁਣ ਕੀ ਹੋਇਆ ਅਗਲੇ ਦਿਨ ਪਹਿਲਾ ਪੰਗਾ ਨਹੀਂ ਠੀਕ ਹੋਇਆ ਤੇ ਦੂਜਾ ਕਿਹੜਾ ਪੈ ਗਿਆ ਗੌਰਾਂ ਅਸੀਂ ਤੇਰੇ ਲਾੜੇ ਵਾਸਤੇ ਅਸੀਂ ਤੇਰੀ ਬਰਾਤ ਵਾਸਤੇ ਬ੍ਰੈਡ ਪਕੌੜੇ ਤਿਆਰ ਕਰੀ ਬੈਠੇ ਪਾਲ ਕਾਲੇ ਪਕੌੜੇ ਪਨੀਰ ਵਾਲੇ ਪਕੌੜੇ ਆਲੂ ਕਟਲਸ ਕੜਾਹੀ ਪਨੀਰ ਦਾਲ ਪਕੜੀ ਮਿੱਸੀਆਂ ਰੋਟੀਆਂ ਮੱਖਣ ਵਾਲੇ ਨਾਨ ਭੰਗ ਵਾਲੇ ਪਕੌੜੇ ਸ਼ਿਵ ਭੋਲੇ ਨਾਥ ਨੂੰ ਪਾਉਂਦੇ ਸੀ ਯੋਗੀ ਨਾਥ ਸਾਡੇ ਲਈ ਕਿਸੇ ਬਣਿਆ ਗੁਲਾਬ ਜਾਮੁਨ ਰਸਗੁੱਲੇ ਰਸਗੁੱਲੇ ਕੀ ਦੱਸੀਏ ਕੀ ਬਣਾਈ ਬੈਠੇ ਆ ਪਰ ਉਹਦੇ ਤੇ ਹਰ ਚੀਜ਼ ਖਾਣ ਤੋਂ ਮਨਾ ਕਰ ਦਿੱਤਾ ਉਹ ਕੀ ਕਹਿੰਦਾ ਕੋਈ ਗੱਲ ਨਹੀਂ ਤੁਹਾਨੂੰ ਵੀ ਮਿਲਣਗੇ ਬਣਾਏ ਹਾਂਜੀ ਚਾਰ ਨੇ ਬਿਲਕੁਲ ਮੂੰਹ 'ਚ ਪਾਣੀ ਆ ਗਿਆ ਸਭ ਦੇ ਮੂੰਹ 'ਚ ਪਾਣੀ ਆ ਗਿਆ ਉਹ ਕੀ ਕਹਿੰਦੇ ਸਾਰੇ ਦੇਵੀ ਦੇਵਤਿਆਂ ਤੋਂ ਸ਼ਾਨ ਕਰੋ
அதுக்கு சொன்னா மாவளை சொன்னவன் மாதிரி ஆனைக்கு கேடி இருப்பே நச்சுதமாக அப்படி எல்லாமே சிதை வச்சு போக ஜாதா சாமிக்கிட்டோம் மாவளை எப்படி சுகர்குசாரம் ਮਾਂ ਨੇ ਮਰ ਜਾਣਾ
ਆਪਣੀ ਮਾਂ ਦੇ ਮਰਨ ਦੀ ਗੱਲ ਸੁਣ ਕੇ ਬੱਚੇ ਦਾ ਕਲੇਜਾ ਤੇ ਬੈਠ ਜਾਂਦਾ, ਰੋਂਦਾ ਰੋਂਦਾ ਭੁੱਖਾ ਮਾਰਦਾ। ਉਸ ਰਿਸ਼ਤੇ ਨੂੰ ਕਹਿੰਦਾ ਤੂੰ ਮੇਰੇ ਨਾਲ ਇੱਕ ਸੌਦਾ ਕਰ ਲੈ, ਤੂੰ ਮੇਰੇ ਨਾਲ ਇੱਕ ਸੌਦਾ ਕਰ ਲੈ, ਤੈਨੂੰ ਤੇ ਜਾਨ ਚਾਹੀਦੀ ਹੈ ਨਾ, ਤੂੰ ਮੇਰੀ ਜਾਨ ਲੈ ਜਾ ਪਰ ਮੇਰੀ ਮਾਂ ਦੀ ਜਾਨ ਬਖਸ਼ ਦੇ। ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਉਹ ਬੱਚਾ ਸੌਦਾ ਕਰ ਰਿਹਾ ਆਪਣੀ ਮਾਂ ਵਾਸਤੇ, ਤੂੰ ਮੇਰੀ ਜਾਨ ਲੈ ਜਾ ਪਰ ਮੇਰੀ ਮਾਂ ਦੀ ਜਾਨ ਬਖਸ਼ ਦੇ। ਸਾਡਾ ਰੱਬ ਦਾ ਸੌਦਾ ਕਰ ਲੈ ਮੇਰੇ ਨਾਲ। ਅੱਗੋਂ ਉਹ ਫਰਿਸ਼ਤਾ ਜਵਾਬ ਦਿੰਦਾ, ਕਹਿੰਦਾ ਪੁੱਤਰ ਲੈਣ ਤੇ ਮੈਂ ਤੈਨੂੰ ਆਇਆ ਸੀ ਪਰ ਤੇਰੀ ਮਾਂ ਨੇ ਸੌਦਾ ਤੇਰੇ ਨਾਲੋਂ ਪਹਿਲਾਂ ਕਰ ਲਿਆ। ਇਹ ਮਾਵਾਂ ਆਪਣੇ ਪੁੱਤਰਾਂ ਲਈ ਆਪਣੀਆਂ ਧੀਆਂ ਲਈ ਸੌਦੇ ਪਹਿਲਾਂ ਹੀ ਕਰ ਲੈਂਦੀਆਂ ਨੇ ਮੌਤ ਤੇ, ਆਪਣੀ ਔਲਾਦ ਤੇ ਕਿਤੇ ਤੱਤੀ ਵਾਹ ਨਾ ਲੱਗੇ, ਕੋਈ ਆਂਚ ਨਾ ਆਵੇ, ਆਪ ਸੌਦੇ ਪਹਿਲਾਂ ਕਰ ਲੈਂਦੀਆਂ ਨੇ। ਮਾਂ ਵਿਛੜ ਰਹੀ ਹੈ ਜਿਵੇਂ ਮੁੱਠੀ ਚੋਂ ਰੇਤ ਕਿਰਦੀ ਹੈ, ਇੰਝ ਜਾ ਰਹੀ ਹੈ, ਜਾਂਦੀ ਮਾਂ ਨੂੰ ਦੇਖ ਕੇ ਭੁੱਖਾ ਮਾਰਦਾ, ਚਿੰਬੜਦਾ, ਰੋਂਦਾ। ਕੀ ਕਹਿੰਦਾ ਤੂੰ ਦੋਸਤ ਵੱਲੋਂ? ਮਾਮੇ ਦੀ ਕੇ ਤੇਰੀ ਮਾਮੇ ਦੀ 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 ਮਾਮੇ ਦੀ ਕੇ ਤੇਰੀ ਮਾਮੇ
फिर मना मल्ली आप पारा दी उन्हें क्योंकि दुनिया की यहाँ होना ले दुनिया के सब तो बड़ा सहारा माँ है अक्सर सेने कहते ने कि तियाँ ने देख के सिर्फ मामा ना होंगे तो सभी मामा सलामत रहें और बच्चे ने गुजारिश करना कि माँ का अदब करो क्यों क्योंकि एक जानती हुई माँ अपने नलायक पुत्र को एक मशवरा दिंदी है कहती जिंदगी जिंदगी प्यार मुरब्बत को तरस जाओगे तुम मेरे बाद मोहब्बत को तरस जाओगे सच्ची मोहब्बत मां कर दी अपने पुत्र अपने तीनों बेगर्ज मोहब्बत कर दी उस कोई गर्ज नहीं होती दुआवां बेगर्ज होंगी नहीं कोई मतलब नहीं होंगे दुनिया का हर रिश्ता मतलब ही है पर मां कदे मतलब ही नहीं होंगी जिंदगी प्यार मुरब्बत को तरस जाओगे तुम मेरे बाद मोहब्बत को तरस जाओगे ये भी तय है कि बहुत लोग मिलेंगे तुझको ये भी तय है कि बहुत लोग मिलेंगे तुझको ये भी तय है कि तुम मेरी सूरत को तरस जाओगे अच्छे इखलाक रिलेशन अच्छे इखलाक बना करके रखना लोगों से वरना लोगों की शराफत को तरस जाओगे माँ को हर हाल में खुश रखने की आदत डालो माँ को हर हाल में खुश रखने की आदत डालो माँ का दिल टूटा तो जन्नत को तरस जाओ अपनी अपनी मामा के नाते जोरदार ताड़ियां जयकारा मेरी माँ का बोल सच दरबार माहौल चेंज कर दे थोड़ा ज्यादा संजीदा हो गया कम थोड़ा माहौल बदल दिया